गुरु प्यारी गुरु सवारी संगत जी, वाहिगुरु जी का खालसा, वाहिगुरु जी की फतेह। पहला तो मैं सारी संगत का धन्यवाद करदा जिहड़े निरंतर अरदासां कर रहे सी, उन्हें मावां का धन्यवाद करदा जिहड़ियां साडे दासां लई अरदासां कर रही सी। जदों साडी दुश्मन सरकारां साडे कुछ वकाऊ लोगों नू नाल लैके सिखी दे भेस दे अंदर गुरु हरगोबिंद पातशाह जी दे मीरी पीरी दे सिद्धांत नू ढा लाउण नू फिरदियां सी, उदों उन्हां मावां ने अरदासां कीतियां। पिछले 10-12 दिनों तो नगा लगातार संगत दिल्ली की चिंता कर रही सी भी हो की गया, क्यों ऐ किया जा रहा है, मीरी पीरी दे सिद्धांत नू कौन लोग ने जिहड़े मीरी पीरी दे सिद्धांत नू सट मारना चाहते ने, जिहड़े चाहते ने किसी तरीके भी मौजूदा कमेटी जो दिल्ली दी भावना दे अनुकूल काम कर रही आ। जदों दिल्ली दे सिखां ने देखिया कि साडे किसान वीर उन्हां ते दिल्ली दे बॉर्डर ते पहुंचे आ, दिल्ली दे सिखां दा हुक्म होया सिरसा जी उन्हां दी सेवा च जाके डट जाओ, आपां डट गए। जदों लोड पई टेंट लाउण दी, लंगर लाउण दी, दिल्ली दे संगत ने सेवा भेजी, समान भेजिया, रस्ता भेजिया, सानू क्या पहुंचो, असीं पहुंच गए। जदों लोड पई दिल्ली दे सिखां ने कहा झारखंड जां उत्थे उत्तराखंड च लोड़ आ, यूपी च लोड़ आ, पहुंचो दिल्ली कमेटी, असीं कहा जी हुणे पहुंच जांदे आ, पहुंच गए। हर मैदान दिल्ली कमेटी डटी, फिर साडे मुंडियां नूं बदनाम करन दी कोशिश कीती गई लाल किले नाम ते, दिल्ली कमेटी और दिल्ली दे सिख डट के फिर खड़े हो गए। परवाह नहीं कीती असीं जाके टीवियां ते रौला पा पा के उस कलंक जो सानूं लाउण लगे सीगे, उह जो इक उहनां ने बहुत साजिश दे तरीके दे नाल साडे उत्ते एक घटनाक्रम जोड़ के ते सानू बदनाम करने की कोशिश कर रहे सी, असी उस धब्बे नू लगन नहीं दिता, उस मानसिकता नू सोच नू बदलता जिहड़ी साडे खिलाफ चला रहे सीगे। फिर साडे मुंडे नू बंद किया, दिल्ली संगत ने कहा इन्हां मुंडे नू आपां बाहर कढाउणा, असी कहा जी चलो जी लग गए नाल। सारे मुंडे असी सिखां अपने वीर बाहर कढा लिया, सिख वीरां दी जय जयकार पूरी दुनिया च होई। सरकारां नू बड़ी तकलीफ हो रही सी, ते सरकारां की कर रही सीगियां, जिहड़े उहनां दे तख्तां ते जाके झाड़ू लाउंदे ने, पोचे लाउंदे ने ना सरकारी तख्तां ते, उहनां दे नाम नू अगे लै के उहनां नू नाल लै के, ते साडा सिंबल बाल्टी, उही बाल्टी गुरु दी जिहदे सदके साडी दुनिया च जय जयकार होई, गुरु दिल्ली दे सिखां नू दुनिया ने पूजना शुरू कर दिता, लोग सिखां नू देवता कहण लग पे, लोग ये मनण लग पे कि सिखां तों वड्डी किसी सेवा नहीं हो सकी, दिल्ली दे सिखां ने उह सेवा करके दिखाई कि दुनिया भर दे टीवी चैनल उहनूं मनण लग पे। ते इहनां लोगां नू किन्नी तकलीफ होई, ये सरकारी दरां ते जाके बह के कहिंदे जी दिल्ली कमेटी तो सिरसे नूं हटाओ, जिवें मर्जी कमेटी खो, इन्हां तो इलैक्शन करा लो, पर इलैक्शन अंदर ये नहीं लड़ने चाहिए। मीरी पीरी के सिद्धांत नूं खत्म कर दिता। संगत जी मैं तुहानूं वधाई दिंदा, तुसीं बहुत मेरा साथ दिता है, किन्ने क अल्फाजा नाल मैं तुहाडा धन्नवाद करा। वो मावां दा धन्नवाद करदा जिहड़ियां कल दियां मैनूं फोन कर रही सी कि तुसीं साडे मुंडे छाए, साडे बच्चे पछड़ाए, उहदा तुहानूं खमियाजा भुगतना पै रिहा। मैं कहा नहीं माता जी, आपां नूं नहीं भुगतना पऊगा उहदा खमियाजा, उहदा खमियाजा उहनां नूं भुगतना पऊगा जिहड़े बेईमानी करदे पए आ। गुरु अपणे अंग संग सहाई आ, मेरे मालक दे सदके आपां जिउंदे आ। देखो संगत जी, असीं अपना हौसला नहीं डोलिया, तुसीं याद करो 28 तरीक नूं संगत जी असीं तुहाडे सारे दे विच जनतक तौर ते गुरु तेग बहादुर साहिब जी दे दर तों ऐलान कर दिता सीगा, कल्ले रह जावांगे पर मीरी पीरी दे सिद्धांत नूं चोट नहीं वज्जण देंगे, मीरी पीरी दे सिद्धांत नूं खत्म नहीं होण देंगे। ये भी कह दिता सीगा कि सरकार चाहुंदी आ कि साडे तख्तां ते आके सीस नवाओ, मीरी पीरी दा सिद्धांत छड्ड के साडे कोल आओ, ते असीं तुहानूं कमेटी चुनाव लड़न दिंदे। मैं कहना नहीं लड़ांगे, नहीं बणांगे, पर लड़ांगे ते गुरु दी ਉਹ ਬਖਸ਼ਿਸ਼ ਜਿਹੜੀ ਲੰਗਰ ਦੇ ਸਦਕੇ ਸਾਨੂੰ ਮਿਲੀ ਆ, ਉਹੀ ਬਾਲਟੀ ਗੁਰੂ ਦਾ ਜਿਹੜਾ ਨਿਸ਼ਾਨ ਆ ਨਾ, ਜਿਸ ਬਾਲਟੀ ਦੇ ਸਦਕੇ ਇਸ ਲੰਗਰ ਦੀ ਸੇਵਾ ਦੇ ਕਰਕੇ ਹੀ ਸਾਡੀ ਪਛਾਣ ਆ, ਅਸੀਂ ਉਹ ਆਪਣਾ ਨਿਸ਼ਾਨ ਨਹੀਂ ਛੱਡਾਂਗੇ। ਆਹ ਦੇਖੋ ਕੀ ਹੋਇਆ ਅੱਜ, ਕਿੰਨਾ ਦੀ ਜਿੱਤ ਹੋਈ ਆ, ਜਿਹਨਾਂ ਦਾ ਵਿਸ਼ਵਾਸ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਤੇ ਸੀ। ਮੈਂ 28 ਤਰੀਕ ਨੂੰ ਐਲਾਨ ਕਰਕੇ ਕਿਹਾ, ਸਾਰੇ ਕਹਿ ਰਹੇ ਟੀਵੀਆਂ 'ਤੇ ਖਬਰਾਂ ਚੱਲ ਗਈਆਂ, ਸਾਡਾ ਸਿੰਬਲ ਖੋਲਿਆ, ਸਾਨੂੰ ਇਲੈਕਸ਼ਨ ਨਹੀਂ ਲੜਨ ਦੇਣਗੇ। मैं कल रात भी, अगर तुम्हें मेरी वीडियो याद हो, मैं गुरुद्वारा साहब से जनतक तौर पर अनाउंस करता सी, मैं क्या संगतां नूं मैं विश्वास दवाना है, मेरा विश्वास मेरे गुरु के चरणों इन्ना ज़्यादा है, जे मैं अरदास करके तुर पिया समुंदर आ जाऊँगा, मैं समुंदर नूं पार कर जाऊँगा। मैं ये नहीं पुछूँगा भी समुंदर लोग कहणगे तू डुब जाएगा, मैं कहना ना अरे मेरे गुरु राखा है, किवें डुब जाऊँगा मैं, अगे जे अग का समुंदर आ जाए तो सिर से तू चल के चले जाएगा अगे, बिल्कुल, क्योंकि मैं गुरु के चरणों अरदास की है, हार नहीं हो सकती कभी, गुरु के सिख की किमें हार होगी, जिन्हें अरदास ही गुरु के चरणों करती अरदास हार किमें हो सकती है।
ਅਤੇ ਕੀ ਹੋਇਆ ਅੱਜ ਸਰਕਾਰੀ ਤਖ਼ਤਾਂ ਦੀ ਹੋ ਗਈ ਨਾ ਹਾਰ, ਵਿਹਦੇ ਰਹਿ ਗਏ। ਅੱਜ ਕੋਰਟ ਦੀ ਗੱਲ ਦੱਸਣਾ ਚਾਹੁੰਦਾ, ਅੱਜ ਤਾਂ ਜੱਜ ਸਾਹਿਬ ਨੇ ਵੀ ਇਹ ਗੱਲ ਕਹੀ, ਕੋਰਟ 'ਚ ਕਹੀ, ਮੈਂ ਤਾਂ ਕੋਰਟ ਦੀ ਗੱਲ ਦੱਸ ਰਿਹਾ। ਕਹਿੰਦੇ ਇਹਨਾਂ ਕੋਲ ਪਾਪੂਲਰ ਵੋਟ ਮੈਂਡੇਟ ਇਹਨਾਂ ਦਾ ਹੈ, ਇਹ ਪਾਪੂਲਰ ਲੋਕਾਂ 'ਚ ਗੱਲ ਇਹਨਾਂ ਦੀ ਆ, ਅਤੇ ਸਰਕਾਰ ਇਹਨਾਂ ਦੀ ਸਿੰਬਲ ਖੋ ਰਹੀ ਆ, ਉਹ ਵੀ 24 ਘੰਟੇ ਪਹਿਲਾਂ। ਇੰਨੀ ਬੇਇਨਸਾਫੀ ਕਿਉਂ ਕਰਨਾ ਚਾਹੁੰਦੇ ਜੀ? ਸਾਡੇ ਸਿੱਖ ਵਕੀਲ ਉੱਥੇ ਉਹਨਾਂ ਸਰਕਾਰੀ ਵਕੀਲਾਂ ਨਾਲ ਜਾ ਕੇ ਖੜੇ ਹੋ ਗਏ ਖਾਲਸਾ ਜੀ, ਮੈਨੂੰ ਬੜਾ ਦੁੱਖ ਹੋਇਆ, ਬਹੁਤ ਦੁੱਖ ਹੋਇਆ। ਅੱਜ ਜਿਨ੍ਹਾਂ ਮੁੰਡਿਆਂ ਨੂੰ ਜੇਲ੍ਹਾਂ 'ਚ ਤਸ਼ੱਦਤਾਂ ਦਿੱਤੀਆਂ ਗਈਆਂ, ਪੁਲਿਸ ਨੇ ਕੁੱਟਿਆ ਮਾਰਿਆ, ਬੇਗੁਨਾਹ ਸਾਡੇ ਸਿੱਖਾਂ ਨੂੰ ਜੇਲ੍ਹਾਂ 'ਚ ਪਾਇਆ, ਉਹਨਾਂ ਸਰਕਾਰੀ ਲੋਕਾਂ ਦੇ ਨਾਲ ਜਾ ਕੇ ਸਾਡਾ ਸਿੱਖ ਵਕੀਲ ਉਹਨਾਂ ਨਾਲ ਖੜਾ ਹੋ ਗਿਆ, ਉਹਨਾਂ ਨੂੰ ਸਲਾਹ ਦੇ ਰਿਹਾ ਕਿ ਮੀਰੀ ਪੀਰੀ ਦਾ ਸਿਧਾਂਤ ਕਿਵੇਂ ਮਾਰਨਾ ਹੈ। ਜੱਜ ਸਾਹਿਬ ਨੇ ਪੁੱਛਿਆ ਵੀ ਦੱਸ ਤੇ ਦਿਓ ਰਿਲੀਜੀਅਸ ਪਾਰਟੀ ਕੀ ਹੁੰਦੀ ਆ। ਵਕੀਲ ਸਾਹਿਬ, ਵਕੀਲ ਸਾਹਿਬ ਕੋਈ ਜਵਾਬ ਨਹੀਂ ਸੀ। ਜੱਜ ਸਾਹਿਬ ਨੂੰ ਇੱਥੋਂ ਤੱਕ ਕਹਿਣਾ ਪਿਆ ਕਿ ਸਿੱਖ ਦਾ ਵਿਸ਼ਵਾਸ ਗੁਰੂ 'ਚ ਆ, ਪਰ ਸਿੱਖ ਸਾਰੇ ਧਰਮਾਂ ਦਾ ਸਨਮਾਨ ਕਰਦਾ ਹੈ, ਤੁਸੀਂ ਸਿੱਖੀ ਨੂੰ ਇਹ ਕਿਉਂ ਮਾਰਨਾ ਚਾਹੁੰਦੇ ਜੇ? ਤੁਸੀਂ ਸਿੱਖੀ ਨੂੰ ਇਹ ਕਿਉਂ ਮਾਰਨਾ ਚਾਹੁੰਦੇ ਜੇ? ਅੱਜ ਜੱਜ ਸਾਹਿਬ ਨੂੰ ਇਹ ਵੀ ਗੱਲ ਕਹਿਣੀ ਪਈ ਕਿ ਅਗਰ ਮੇਰਾ ਧਰਮ ਕੋਈ ਇੱਕ ਆ, ਤਾਂ ਮੈਂ ਵੀ ਸਭ ਸੈਕੂਲਰ ਹਾਂ, ਮੈਂ ਵੀ ਸਭ ਧਰਮਾਂ 'ਚ ਵਿਸ਼ਵਾਸ ਕਰਦੀ। ਸਾਡੀ ਸਿੱਖੀ ਨੂੰ ਕਿਹੜੇ ਲੋਕ ਮਾਰਨਾ ਚਾਹ ਰਹੇ ਸੀ? ਸਾਡੀ ਸਿੱਖੀ ਨੂੰ ਉਹ ਲੋਕ ਮਾਰਨਾ ਚਾਹ ਰਹੇ ਸੀ ਜਿਨ੍ਹਾਂ ਨੂੰ ਸਰਕਾਰਾਂ ਦੇ ਇਸ਼ਾਰਿਆਂ 'ਤੇ ਜਿਹੜੇ ਕੰਮ ਕਰ ਰਹੇ ਸੀ। ਮੀਰੀ ਪੀਰੀ ਦੇ ਸਿਧਾਂਤ ਨੂੰ ਤੁਸੀਂ ਖਤਮ ਕਰਨ ਚੱਲੇ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਜਿਹੜਾ ਸਾਨੂੰ ਤਾਕਤ ਦਿੰਦਾ ਹੈ, ਜਿਹਦੀ ਹਿੰਮਤ ਸਦਕੇ ਸਾਡੀ ਜਿੱਤ ਹੋਈ ਆ, ਉਸੇ ਸਿਧਾਂਤ ਨੇ ਸਾਡੇ ਮੁੰਡੇ ਜੇਲ੍ਹਾਂ 'ਚੋਂ ਬਾਹਰ ਕੱਢੇ ਨੇ। ਸਾਡੇ ਵੀਰ, ਸਾਡੀ ਜਿੱਤ ਨਹੀਂ ਸੀ ਉਹ, ਦਿੱਲੀ ਦੇ ਸਿੱਖਾਂ ਦੀ ਜਿੱਤ ਸੀ ਕੀ ਉਹ? ਤੁਹਾਨੂੰ ਉਹਦੀ ਤਕਲੀਫ ਹੋ ਰਹੀ ਆ? ਸਰਕਾਰ ਕਿਉਂ ਲਾਉਣਾ ਚਾਹੁੰਦੀ ਹੈ ਸਾਨੂੰ? ਸਰਕਾਰ ਕਿਉਂ ਹਟਾਉਣਾ ਚਾਹੁੰਦੀ ਸਾਨੂੰ? ਕਿਉਂ ਤੁਹਾਨੂੰ ਕੁਰਸੀਆਂ 'ਤੇ ਬਿਠਾਉਣਾ ਚਾਹੁੰਦੀ ਆ? ਕਿਉਂਕਿ ਤੁਸੀਂ ਸਰਕਾਰਾਂ 'ਤੇ ਦਰਾਂ 'ਤੇ ਜਾ ਕੇ ਪੋਚੇ ਮਾਰਦੇ ਜੇ, ਨਹੀਂ ਹੋਈ ਨਾ ਜਿੱਤ। ਜੇ ਤੁਸੀਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ 'ਤੇ ਪੋਚੇ ਮਾਰਦੇ ਹੁੰਦੇ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ 'ਤੇ ਪੋਚਾ ਮਾਰਨ ਵਾਲੀ ਦੀ ਜਿੱਤ ਹੋਊਗੀ, ਯਕੀਨੀ ਆ। ਮੈਂ ਤਾਂ ਹੀ ਵਾਰ ਵਾਰ ਕਹਿ ਰਿਹਾ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨਾਂ 'ਚ ਅਰਦਾਸ ਕਰਨ ਵਾਲੇ ਦੀ ਹਾਰ ਨਹੀਂ ਹੁੰਦੀ। ਖਾਲਸਾ ਜੀ, ਤੁਹਾਨੂੰ ਪਤਾ ਮੈਂ 5 ਵਾਰਾਂ ਕਿਉਂ ਜ਼ੋਰ ਦੇ ਕੇ ਗੱਲ ਕਹੀ? ਰੋਜ਼ ਕਹਿੰਦਾ ਸੀਗਾ ਹੋ ਹੀ ਨਹੀਂ ਸਕਦੀ ਸਾਡੀ ਹਾਰ, ਲੋਕ ਕਹਿੰਦੇ ਤੇਰਾ ਸਿੰਬਲ ਛਿੰਨ ਲਿਆ ਹੈ, ਨੋਟੀਫਿਕੇਸ਼ਨ ਹੋ ਗਈ। ਖਾਲਸਾ ਜੀ, ਤੁਸੀਂ ਸੁਣ ਕੇ ਹੈਰਾਨ ਹੋ ਗਏ, ਨੋਟੀਫਿਕੇਸ਼ਨ ਵੀ ਹੋ ਗਈ, ਆਰਡਰ ਹੋ ਗਿਆ। ਹੁਣ ਕੱਲ੍ਹ ਰਾਤ ਨੂੰ ਇਲੈਕਸ਼ਨ ਕਮਿਸ਼ਨ ਨੇ ਆਰਡਰ ਕਰਤਾ, ਸਾਡਾ ਸਿੰਬਲ ਖੋਲਿਆ, ਬਾਕੀਆਂ ਨੂੰ ਦੇ ਦਿੱਤਾ। ਬਾਕੀ ਨੂੰ ਸਿੰਬਲ ਕਿਉਂ ਮਿਲ ਗਏ? ਕਿਉਂਕਿ ਉਹ ਪੋਚੇ ਲਾ ਰਹੇ ਸੀ ਸਰਕਾਰ ਦੇ ਦਰਾਂ 'ਤੇ ਜਾ ਕੇ, ਸਰਕਾਰੀ ਤਖ਼ਤਾਂ 'ਤੇ ਪੋਚੇ ਲਾ ਰਹੇ ਸੀ। ਅਸੀਂ ਕਹਿੰਦਾ ਇਹ ਪ੍ਰਵਾਨ ਨਹੀਂ ਹੋ ਸਕਦਾ। ਗੁਰੂ ਦਾ ਸਿੱਖ ਗੁਰੂ ਘਰ ਪੋਚਾ ਲਾਊਗਾ, ਔਰ ਮੈਂ ਐਲਾਨ ਕਰਕੇ ਕਿਹਾ ਸੀ ਸਰਕਾਰੀ ਤਖ਼ਤੋਂ ਤੁਹਾਡੀ ਹਾਰ ਹੋਊਗੀ, ਤੁਹਾਡੀ ਹਾਰ ਹੋਗੀ ਨਾ, ਦੇਖ ਲਿਆ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਤ ਹੋਈ ਨਾ, ਗੁਰੂ ਦੀ ਸੱਚੀ ਸਿੱਖ ਦੀ ਜਿੱਤ ਹੋਈ ਨਾ, ਪੈ ਗਈਆਂ ਨਾ ਉਲਟੀਆਂ ਗੱਲਾਂ। ਸਾਡਾ ਚੁਣਾਵ ਨਿਸ਼ਾਨ ਗੁਰੂ ਦੇ ਸਦਕੇ ਸੀਗਾ, ਤੁਹਾਡੇ ਕੋਲ ਸਰਕਾਰਾਂ ਦੇ ਸਦਕੇ ਸੀ, ਤੁਸੀਂ ਕੀ ਨਿਕਲਿਆ? ਔਰ ਦੇਖੋ ਸੰਗਤ ਜੀ ਕੀ ਹੋਇਆ, ਗੁਰੂ ਦਾ ਸੱਚਾ ਸਿੱਖ ਜਿੱਤ ਕੇ ਕਿੱਥੇ ਗਿਆ? ਉਸ ਗੁਰੂ ਦੇ ਘਰ ਜਿਤਨੇ ਉਹਦੀ ਜਿੱਤ ਕਰਾਈ ਆ, ਜਿੱਤ ਸਾਡੀ ਨਹੀਂ ਹੋਈ, ਗੁਰੂ ਦੇ ਸੱਚੇ ਤਖ਼ਤ ਦੀ ਹੋਈ ਆ। ਔਰ ਸਰਕਾਰੀ ਤਖ਼ਤਾਂ ਵਾਲੇ ਲੋਕ ਕਿੱਥੇ ਗਏ? ਫਿਰ ਉਸ ਤਖ਼ਤ 'ਤੇ ਪਹੁੰਚ ਗਿਆ। ਅੱਜ ਫਿਰ ਜਾ ਕੇ ਉਹ ਸਰਕਾਰੀ ਵਕੀਲ ਦੇ ਨਾਲ ਜਿਹੜੇ ਖੜੇ ਸੀ ਸਾਡੇ ਸਿੱਖ ਵਕੀਲ, ਉਹ ਪਤਾ ਕਿੱਥੇ ਨੇ? ਇਸ ਵੇਲੇ ਉਹਨਾਂ ਦੇ ਹੈੱਡਕੁਆਟਰ ਬੈਠੇ ਆ ਪਾਰਟੀਆਂ ਦੇ, ਉਹਨਾਂ ਨੂੰ ਕਹਿ ਰਹੇ ਆ ਵੀ ਦੱਸੋ ਜੀ ਹੁਣ ਕੀ ਕਰੀਏ, ਸੁਪਰੀਮ ਕੋਰਟ ਚੱਲੀਏ, ਕੀ ਕਰੀਏ, ਸਾਨੂੰ ਬਚਾਓ, ਅਸੀਂ ਤਾਂ ਬੜੇ ਸਿੱਖਾਂ 'ਚ ਐਕਸਪੋਜ਼ ਹੋ ਗਏ ਹਾਂ, ਸਿੱਖਾਂ ਨੂੰ ਪਤਾ ਲੱਗ ਗਿਆ, ਸਾਡਾ ਬੇਰੂਪੀਆ ਚਿਹਰਾ ਸਾਹਮਣੇ ਆ ਗਿਆ, ਜਿੱਥੇ ਮਰਜ਼ੀ ਚਲੇ ਜਾਓ। ਅੱਜ ਮੈਂ ਫਿਰ ਐਲਾਨ ਕਰ ਦਿੱਤਾ ਹੈ, ਤੁਹਾਡੀ ਸਰਕਾਰੀ ਤਖ਼ਤ ਦੀ ਜਿੱਤ ਨਹੀਂ ਹੋ ਸਕਦੀ, ਨਹੀਂ ਹੋ ਜਾ ਸਕਦੀ, ਨਹੀਂ ਹੋ ਸਕਦੀ, ਜਿੱਤ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ ਹੋਊ। ਅੱਜ ਮੈਂ ਤੁਹਾਨੂੰ ਹੋਰ ਐਲਾਨ ਕਰ ਦਿੰਦਾ, ਚਲੋ ਮੈਂ ਤੁਹਾਨੂੰ ਅੱਜ, ਸੰਗਤ ਸਾਰੀ ਦੇਖ ਰਹੀ ਆ, ਦੇਖੋ ਹਜ਼ਾਰਾਂ ਲੋਕ ਲਾਈਵ ਦੇਖ ਰਹੇ ਨੇ, ਮੈਂ ਜਨਤਕ ਤੌਰ 'ਤੇ ਐਲਾਨ ਕਰ ਦਿੰਦਾ ਹੈ ਕਿ ਜੇ ਹੁਣ ਵੀ ਤੁਸੀਂ ਸਾਡਾ ਹਰਾ, ਮੈਂ ਤੁਹਾਨੂੰ ਜਨਤਕ ਤੌਰ 'ਤੇ ਅਨਾਊਂਸ ਕਰ ਰਿਹਾ ਹੈ, ਤੁਸੀਂ ਹੁਣ ਵੀ ਜ਼ੋਰ ਲਾ ਕੇ ਦੇਖ ਲਿਓ, ਜੇ ਤਖ਼ਤ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ ਜਿੱਤ ਹੋਊਗੀ, ਤਖ਼ਤ ਸਰਕਾਰੀ ਦੀ ਹਾਰ ਹੋ, ਸਰਕਾਰੀ ਤਖ਼ਤ ਨਹੀਂ ਜਿੱਤ ਸਕਦਾ, ਜਿੱਤਣਾ ਗੁਰੂ ਦੇ ਸੱਚੇ ਤਖ਼ਤ ਨੇ, ਗੁਰੂ ਦੇ ਸੱਚੇ ਤਖ਼ਤ ਨੇ ਜਿੱਤਣਾ। ਜਾਓ ਮੈਂ ਤੁਹਾਨੂੰ ਐਲਾਨ ਕਰਕੇ ਕਿੰਨਾ ਜ਼ੋਰ ਲਾ ਕੇ ਦੇਖ ਲਓ, ਜਾਓ ਸਾਡੇ ਉਹ ਬਹਿਰੂਪੀਆ ਵਕੀਲ ਸਾਹਿਬ, ਅੱਛਾ ਹੁੰਦਾ ਅਗਰ ਤੁਸੀਂ ਸਾਡੇ ਨਾਲ ਖਲੋਤੇ ਹੁੰਦੇ ਨਾ, ਤਾਂ ਅੱਜ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ 'ਤੇ ਜਾ ਕੇ ਬੈਠੇ ਹੋਣਾ ਸੀ। ਕਿਉਂ ਤੁਹਾਡੀ ਹਾਰ ਹੋ ਗਈ? ਕਿਉਂਕਿ ਤੁਸੀਂ ਸਰਕਾਰੀ ਤਖ਼ਤਾਂ ਦੇ ਨਾਲ ਜੁੜੇ ਹੋਏ ਸੀ। ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਸ ਸੰਗਤ ਦੀ ਕਿਰਪਾ ਸਦਕੇ ਮੇਰੇ 'ਤੇ ਇੰਨੀ ਕਿਰਪਾ ਹੋਈ, ਉਹਨਾਂ ਮਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਮੇਰੇ ਲਈ ਅਰਦਾਸਾਂ ਕੀਤੀਆਂ, ਉਹਨਾਂ ਅਰਦਾਸਾਂ ਦੀ ਸਦਕੇ ਹੀ ਸਾਡੀ ਕਿਰਪਾ ਹੋਈ ਆ ਸਾਡੇ 'ਤੇ, ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ। ਗੁਰੂ ਸਾਹਿਬ ਇਸੇ ਤਰ੍ਹਾਂ ਸਾਡੇ 'ਤੇ ਕਿਰਪਾ ਬਣਾਈ ਰੱਖਣ।